धूम्रपान आपके लिए हानिकारक है और आपके चाहने वालों के लिए भी। रोटी में आठे तो बिना रोटी नहीं खाते बेरे थियाड़े ना वेण को कुछ पानी पाई बैठे है या वे नैना नु शर्म नैना नु हो जा आईन भी अंग्रेजी दारू ले गए जा मेरा छाले लाल बुल्ला आला हो लिया देन जरा लाल बुल्ला कहंदी है या हो सरदार बंदा मैं फुद्दू समझ दे मेरे छाले या हो ना पक्का ना मेरे छाले ने कूलर लाया इथे ओए फुकरिया मारी ना मैं केड़ा माड़ी चीज पीना कोई है पकौड़ियां धरतियां मेरे छाले ने आटे दियां है बेसन दियां खाना उन्ना मैं है और तू तो खा लेने तेरा तो मेरी गल सुने आता मैं सरदार बंदा मेरे नहीं अंदर नंग दी माड़ी चीज है रीवन कटे लड्डू तेरे मुरे तेरे तेरे छले दिया तीन दंद निकल गए 35 साल दे सुके हुए लड्डू रखते छले हो रोब छंड के रखी दी शकल मिलदी होनी मेरे नाल मेरे साल कन्या दंद कड्डी जांदा मेरे साल दे मूंह च दे दूंगा डोड़कना एक सकल दे सत बंदे होंदे ना मेरे वर्गा कोई होर होना ਤਾਂ ਠੀਕ ਹੈ ਫਿਰ ਭਲੇਖਾ ਪੈ ਗਿਆ ਹੁਣ ਭਲੇਖਾ ਪੈ ਗਿਆ ਹੁਣ ਫਿਰ ਮੈਨੂੰ ਤਾਂ ਉਹ ਐਂ ਲੱਗਦਾ ਵੀ ਤੂੰ ਹੁੰਨਾ ਵਿਆਹ ਹੋ ਤੈਨੂੰ ਤਾਂ ਲੱਗਣੀ ਦੀ ਮੈਂ ਹੁੰਨਾ ਹੈ ਲੱਗਣਾ ਹੀ ਹੁੰਨਾ ਤੂੰ ਜਦੋਂ ਕੜਤੀ ਨਾ ਪੇਟ ਵਿੱਚ ਦੀ ਅੰਦਰਾਂ ਕੱਢ ਦੂੰ ਅੰਦਰਾਂ ਲੋਹੇ ਦਾ ਸਰੀਰ ਹੈ ਲੋਹੇ ਦੇ ਲੋਹੇ ਦਾ ਸਰੀਰ ਹੈ ਤੇਰੀ ਕੀ ਕਬੱਡੀ ਖੇਡੀ ਹੋਈ ਹੈ ਗੱਲ ਸੁਣ ਅੱਜ ਦੱਸਦਾ ਮੈਂ ਦੀਨੇ ਵਾਲਾ ਭੀਮਾ ਨਹੀਂ ਉਹਨੂੰ ਪੁੱਛ ਲਈ ਕਾਲੇ ਗਾਜੀ ਵਾਲੇ ਨੂੰ ਪੁੱਛ ਲਈ ਹੈ ਗਾਗੋ ਹੁਣਾਂ ਨੂੰ ਪੁੱਛ ਲਈ ਹਰਜੀਤ ਹੋਣਾ ਨਾ ਕਬੱਡੀ ਖੇਡਦਾ ਰਿਹਾ ਹਰਜੀਤ ਹੋਣਾ ਨਾ ਕਿਨੂੰ ਕਹੀ ਜਾਂਦੀ ਆ ਤੂੰ ਤੈਨੂੰ ਕਹਿਣੀ ਆ ਹੋਰ ਕਿਨੂੰ ਕਹਿਣੀ ਆ ਕੀ ਹੋ ਗਿਆ ਜਲੂਸ ਕੀ ਕੱਢੇਗਾ ਸਾਰਾ ਕੁਝ ਖਿਲਾ ਰਿਆ ਪਿਆ ਹੈਗਾ ਆ ਮੇਰੇ ਸਾਲੇ ਢਿੱਡਲ ਦੇ ਨੇ ਖੰਡਾਇਆ ਤੁਸੀਂ ਮੇਰੇ ਸਾਲੋ ਮੇਰੀ ਬਾਤ ਪਹਿ ਰਹੇ ਹੋ ਮੇਰੇ ਸਾਲ ਦੀ ਤੇ ਮਰੂੰਗਾ ਜੁੱਤੀ ਮੈਂ ਮੇਰੇ ਵੀ ਹੈਗੀ ਆ ਮੋਰ ਛੋਰੀ ਸਿੱਲ ਲਾ ਦੂੰਗੀ ਵੱਡਾ ਬਣਿਆ ਫਿਰ ਮੈਂ ਨਹੀਂ ਡਰਦੀ ਤੇਰੇ ਤੋਂ ਹਾਂ ਮੇਰੇ ਸਾਲ ਕਣੇ ਦੀ ਕਿਉਂ ਬੇਇੱਜ਼ਤੀ ਕਰੀ ਜਾਂਦੀ ਆ ਮੇਰੀ ਬੇਇੱਜ਼ਤੀ ਕਰੀ ਜਾਂਦੀ ਵੱਡੇ ਪ੍ਰਧਾਨ ਦੀ ਹੁਣ ਕੱਢੀ ਜਲੂਸ ਦਊਂ ਤੈਨੂੰ ਫੜ ਕੇ ਗੋਡੇ ਥੱਲੇ ਲੈ ਲੂੰ ਮੇਰੇ ਪਿਓ ਦਾ ਸਾਲਾ ਗਰ ਫਿਟੇ ਮੂ ਤੇਰੇ ਇਹੋ ਜਿਹੇ ਲੰਡੂ ਆਸ਼ਕ ਦੇ ਓਏ ਯਾ ਪਰੇ ਸੜਿਆ ਜਨਾਨੀ ਤੋਂ ਛੇਤਰ ਖਾਨਾ ਛੂ ਛੇੜ ਕਰਕੇ ਆਤਮ ਹੱਤਿਆ ਕਰ ਲੈ ਓਏ ਸੜਿਆ ਮੂੰਹ ਤੇ ਜੁੱਤੀ ਦੇ ਦੂੰਗਾ ਤੇਰੇ ਮੈਂ ਆਸ਼ਕ ਨਹੀਂ ਮੈਂ ਉਹਦਾ ਕਰਾਲਾ ਸੱਤ ਫੇਰੇ ਲਏ ਨੇ ਮੇਰੇ ਜੁੱਤੀ ਦੇਣ ਨੂੰ ਫਿਰਦਾ ਨਾ ਉਹਦੇ ਦਿੰਦਾ ਆਪਦੀ ਰੰਨ ਦੇ ਸੜਿਆ ਮੇਰਾ ਮਾਰਕੇ ਲਬੜਾ ਨੱਕ ਦੂਜੇ ਪਾਸੇ ਲਾ ਦੂ ਓਏ ਉਹ ਤਾਂ ਸਾਡਾ ਪਿਆਰ ਓਏ ਏਸੀ ਮਸਕਰੀਆਂ ਐਵੇਂ ਕਰਦੇ ਹੁੰਦੇ ਓ ਚਾਲੋ ਸੜਿਆ ਪਿਆਰ ਦੇ ਛੇਤਰ ਪੈ ਜਾਣੇ ਸੀ ਤੇਰੇ ਮੇਰੀ ਗੱਲ ਸੁਣ ਓਏ ਹਲੋ ਤੇਰੀ ਕੋਈ ਜ਼ਿੰਦਗੀ ਨਹੀਂ ਮਰ ਗਿਆ ਤੂੰ ਓਏ ਮਰ ਗਿਆ ਤੇਰੇ ਬੰਦੇ ਨਾਲ ਬੋਲਣ ਦਾ ਕੋਈ ਫਾਇਦਾ ਨਹੀਂ ਬੰਦੇ ਨਾਲ ਬੋਲੇ ਜਾਨਵਰ ਨਾਲ ਕੀ ਬੋਲੇ ਯਾਰ ਚੱਲ ਜਾਨਵਰ ਹੀ ਸਹੀ ਜਾਨਵਰ ਦਾ ਰੂਪ ਦੇਖਣਾ ਦੇਖਾ ਨਹੀਂ ਗੱਲ ਸਾਂਢੀ ਰਿਹਾ ਮੇਰੇ ਛਾਲੇ ਦੇ ਜੋ ਮਾਰੂ ਕੰਨ ਤੇ ਭੱਜ ਗਿਆ ਮੇਰੇ ਛਾਲੇ ਦੇ ਨਹੀਂ ਰਿਹਾ ਮੇਰੇ ਛਾਲੇ ਦੇ ਉਰਿਆ ਭੱਜ ਗਿਆ ਛੇਤੀ ਆ ਦੇਖ ਰੋ ਜੀ ਦੱਸੋ ਇਹ ਪੈਰੀਆਂ ਥਲੇ ਚੱਲ ਨਿਕਲ ਬੈ ਨਿਕਲ ਜ਼ਿੰਦਗੀ ਦਾ ਖਰਾਬ ਹੋਏ
ਕੌਡਲ ਜਿਹਾ ਮੇਰੀ ਗੱਲ ਸੁਣ, ਮੈਂ ਤੀਵੀਂ ਤੇ ਹੱਥ ਨਹੀਂ ਚੱਕਦਾ। ਹੱਥ ਨਹੀਂ ਚੱਕਦਾ ਤੇਰੇ ਤੇ ਤੀਵੀਂ ਹੱਥ ਚੱਕਦੀ ਹੈ, ਤੂੰ ਤੀਵੀਂ ਤੇ ਚੱਕਦਾ ਨੀ। ਸਿੱਧਾ ਮਤਲਬ ਹੱਥ ਥੋੜਾ ਚੱਕਦੀ, ਮੇਰੇ ਕੰਨ ਚ ਆਏ ਕਹਿੰਦੀ ਸੀ ਆਈ ਲਵ ਯੂ। ਤੇਰੀ ਭੂਆ ਪਤਾ ਕੀ ਕਹਿੰਦੀ, ਰਾਤ ਨੂੰ ਭਾਈ ਜਦੋਂ ਦਾਰੂ ਪੀਤੀ ਹੁੰਦੀ ਹੈ ਇਹਨੂੰ ਪਤਾ ਨੀ ਲੱਗਦਾ, ਤੜਕੇ ਕਿਵੇਂ ਭੁੱਲ ਜਾਂਦਾ ਸਾਰਾ ਕੁਛ। ਅੱਜ ਦੇਖੂ ਤੈਨੂੰ ਪਤਾ ਲੱਗਦਾ ਕਿ ਨਹੀਂ। ਮੈਂ ਮਲੰਗ ਨੂੰ ਨਾ ਵਿਆਹ ਚ ਬੁਲਾਓ ਨਾ ਬੁਲਾਓ। ਮੈਂ ਤੈਨੂੰ ਪਤਾ ਹੀ ਆ ਬੇ, ਤੂੰ ਤਾਂ ਪੜ੍ਹਿਆ ਲਿਖਿਆ ਸਮਝਦਾਰ ਆ। ਮੈਂ ਤਾਂ ਇਹ ਕਹਿੰਦੀ ਆ ਵੀ ਜਮਾਈ ਹੋਣ ਤਾਂ ਤੁਹਾਡੇ ਵਰਗੇ ਹੋਣ, ਤੁਹਾਡੀਆਂ ਸਾਰੇ ਪਿੰਡ ਚ ਗੱਲਾਂ ਹੁੰਦੀਆਂ ਨੇ ਵੀ ਪਰਾਉਣੇ ਨੇ ਤਾਂ ਸਾਡੇ ਨੇ। ਹਾਂ ਪਰਾਉਣੇ ਨੀ ਪਰਾਉਣਾ ਵੇ ਪਰਾਉਣੇ, ਹਾਂ ਇਹ ਵੀ ਕੋਈ ਨਾ ਸਾਡੇ ਹੀ ਆ। ਮੇਰੀ ਗੱਲ ਸੁਣੋ, ਤੁਸੀਂ ਦੋਨੇ ਸਾਡੇ ਪਰਾਉਣੇ ਹੋ, ਮੈਂ ਵੀ ਇਸ ਘਰ ਦਾ ਪਰਾਉਣਾ ਪੁੱਤ, ਮੈਂ ਬਥੇਰਾ ਝੱਲ ਖੰਡਾਇਆਗਾ। ਨਾਲੇ ਗੱਲ ਸੁਣ ਫੁੱਪੜਾ, ਆ ਜਿਹੜਾ ਪੱਖਾ ਤੇ ਕੂਲਰ ਲਾਇਆ ਨਾ, ਇਹ ਲੈ ਜਾ ਚੱਕ ਕੇ ਤੇ ਇਹਨੂੰ ਰਜਾਈਆਂ ਦੇ ਦੇ, ਠੰਡ ਲੱਗੀ ਜਾਂਦੀ ਹੈ। ਚਲੇ ਮੇਰੇ ਨੇ ਪੱਖੇ ਦੇ ਕੂਲਰ ਲਿਆ ਮੇਰੇ ਚਲੇ ਦੀ, ਇਹ ਹੋਇਆ ਸਾਰਾ ਕੁਛ ਲਾਵਾਂਗੇ ਤੁਹਾਡੇ ਵਾਸਤੇ, ਸਾਰਾ ਕੁਛ ਲਾਵਾਂਗੇ। ਆ ਜਾਓ ਪਹਿਲਾਂ, ਸੇਵਾ ਕਰ ਰਿਹਾ ਮੁੰਡਾ, ਆ ਜਾਓ। ਨਾਲੇ ਭਾਈ ਉਹ ਜਿਹੜਾ ਤੁਸੀਂ ਗੁਲਾਬੀ ਗੁਲੂਬੇ ਰੰਗ ਦਾ ਪੀਣ ਨੂੰ ਮੰਗਾਇਆ ਸੀ ਉਹ ਵੀ ਲਿਆਂਦਾ, ਨਾਲੇ ਰੋਟੀ ਖਾ ਲਓ, ਨਾਲੇ ਆਪਾਂ ਲਾਉਣਾ ਡੀਜੇ। ਗੱਲ ਸੁਣ ਲੈ, ਮੇਰੀ ਗੱਲ ਸੁਣ, ਆ ਤੱਪੜ ਜੇ ਨੂੰ ਸਮਝਾ ਦੇ, ਜੇ ਉੱਥੇ ਚੱਲ ਖਿਲਾ ਰਿਹਾ ਕੋਈ ਖੰਡਾਇਆ ਕੁਛ, ਮੇਰੇ ਤੋਂ ਬੁਰਾ ਨੀ ਫਿਰ, ਮੈਂ ਕੁੱਟ ਦੂੰਗਾ। ਮੇਰੀ ਗੱਲ ਸੁਣ ਲੈ, ਇਹਨੂੰ ਸਮਝਾ ਦੇ, ਗੁੱਛਾ ਮੇਰਾ ਭੈੜਾ, ਵਜਨ ਚ ਮੇਰੇ ਜ਼ਿਆਦੇ ਆ ਮੈਂ, ਜੇ ਮੇਰੇ ਸਾਲੇ ਨੂੰ ਥੱਲੇ ਸੱਟ ਲੈ ਨਾ ਰੂਲਰ ਵਾਂਗੂ ਫੇਕ ਕੇ ਲੰਘ ਜੂ। ਚੱਲ ਪੁੱਤ ਤੂੰ ਨਾ ਬੋਲੀ, ਅੱਜ ਪੁੱਤ ਬੋਲੀ ਨਾ ਤੂੰ, ਇਹਨੂੰ ਲੈ ਜਾ, ਮੈਂ ਬਾਅਦ ਚ ਆਉਣਾ, ਇਹਨੂੰ ਲੈ ਜਾ, ਮੇਰੇ ਇਹਦਾ ਬੰਨ ਲੈ ਜਾ, ਇਹਨੂੰ ਲੈ ਜਾ, ਲੈ ਜਾ, ਇਹਨੂੰ ਲੈ। ਸੁਰਲੀ ਕਹਿੰਦੇ ਨੇ, ਸੁਰਲੀ ਮੈਨੂੰ ਪਿੰਡ ਤੇ ਸੁਰਲੀ, ਤੇਰੇ ਵਰਗੀ ਛੋਲੀ ਛੜੇ ਦੀ, ਤੇਰੇ ਵਰਗੀਆਂ ਛੋਲੀਆਂ ਮੈਂ ਫੜੋ ਸੁਣਦੀਆਂ ਛੜਾ ਮੇਰੇ। ਏ ਓ ਚੱਲ ਯਾਰ ਤੂੰ, ਏ ਤੂੰ ਮੇਰੀ ਗੱਲ ਮੰਨ, ਤੇਰੀ ਗੱਲ ਕਿਵੇਂ ਛੜੇ ਯਾਰ ਫੁੱਪੜਾ, ਤੂੰ ਮੇਰੇ ਛੜੇ, ਏ ਆ ਹੋਇਆ, ਸਾਡੇ ਜਮਾਈ ਆਉਣਗੇ। ਗੱਲ ਕਰਾ, ਕੋਰੋਨਾ ਫੈਲ ਗਿਆ, ਆਪਾਂ ਤਾਂ ਘੱਟੋ ਘੱਟ 10,000 ਬੰਦੇ ਦਾ ਇਕੱਠ ਕਰਨਾ ਸੀ, MP MLA ਸਾਰਿਆਂ ਨੇ ਆਉਣਾ ਸੀ, ਆ ਸਰਪੰਚ ਸਰਪੰਚ ਤਾਂ ਊ ਆ ਕੇ ਕਰੋ ਮਨੋਰੰਜਨ, ਖਾਓ ਪੀਓ। ਮੈਂ ਤਾਂ ਖੱਟਾ ਮੰਗਾਇਆ ਸੀ, ਖੱਟਾ ਪੱਤਾ ਸ਼ੇਰ ਬਣ ਕੇ, ਮੈਂ ਲਾਲ ਬੁੱਲ ਮੰਗਾਇਆ ਸੀ ਤੇਰੇ ਲਈ, ਲਾਲ ਆ ਲੈ ਪੀ ਮੇਰਾ ਸੋਹਣਾ। ਦਾਰੂ ਫਿਰ ਕਿਹੜੀ ਦੇਸੀ ਪਿਆਉਂਗਾ, ਕਿ ਆਪਾਂ ਗੱਲ ਸੁਣੋ, ਇੱਕ ਮੇਰੀ ਫੁੱਫੜਾ ਤੇ ਭੂਆ, ਮੈਂ ਤਾਂ ਔਰੇਂਜ ਜਿਹੜੀ ਹੁੰਦੀ ਹੈ ਔਰੇਂਜ ਸੰਤਰਾ ਉਹ ਪੀਨੇ, ਉਹ ਪਤਾ ਇਹ ਸਾਰਾ ਕੁਛ ਪਾਇਆ ਹੋਇਆ। ਓਏ ਕੰਨਲ ਜਿਹਾ, ਓਏ ਮੁੰਡਿਆ ਲਈ ਬੈਠਾ ਮੇਰੇ ਚੜ੍ਹੇ ਉੱਤੇ, ਮੇਰੇ ਸਾਹ ਖੋਪੇ ਤਾਂ ਲਾਉਂਦਾ ਨੀ, ਮੈਂ ਤਾਂ ਜਲਵਾ ਪੀਨਾ ਹੁੰਦਾ। ਓਏ ਜੀਜਾ ਜੀ, ਓਏ ਉਹੀ ਗੱਲਾਂ ਕਰੀ ਜਾਂਦਾ, ਬੋਏ ਤਾਂ ਕੱਢੀ ਦਿੱਤੀ ਮੋਸਿਆ, ਉਹ ਤਾਂ ਇਹ ਚ ਤਾਂ ਜਲਵਾ ਵੀ ਆ ਭੂਆ। ਜੇ ਤੂੰ ਕਹਿਣੀ ਆ ਨਾ ਤਾਂ ਪੀਊਗਾ, ਮੇਰਾ ਸਿਆਣਾ ਨਹੀਂ, ਮੈਂ ਤਾਂ ਜਲਵੇ ਤੋਂ ਬਿਨਾਂ ਪੀਂਦੇ ਨੀ ਹੈਗਾ। ਐਂ ਕਰ ਫਿਰ, ਹੈਲੋ ਜਲਵਾ ਹੈ ਨੀ ਭੂਆ, ਇਹਨੂੰ ਰਹਿਣ ਦਿਓ ਪੀਣ ਨੂੰ, ਗਿਆਰ ਤਾਂ ਦੇ ਛਈ ਪੀ, ਇਹਨੂੰ ਰਹਿਣ ਦਿਓ, ਇਹਨੂੰ ਘਾਈ ਪੀ ਲਿਆ ਜਿਹੜਾ ਖੱਟਿਆ ਜਾ ਪੀ ਜਾਂਦੇ। ਉਹ ਨਾ ਨਾ ਮੇਰਾ ਪੁੱਤ, ਐ ਨਾ ਤੁਸੀਂ ਆਪਸ ਚ ਰਲ ਮਿਲ ਕੇ ਰਹਿਆ ਕਰੋ, ਰਲ ਮਿਲ ਕੇ ਕਾਹਦਾ ਰਹਿਣਾ ਫਫੜਾ, ਮਾਸਾ ਮਾਸਾ ਤਾਂ ਸਾਡੇ ਬੰਦੇ, ਇਹ ਸੜੇ ਹੋਏ ਬੰਦੇ ਨਾਲ ਰਲ ਕੇ ਰਹੋ ਹੈ। ਉਹ ਨਹੀਂ ਇਹ ਵੀ ਕੋਈ ਗੱਲ ਨਹੀਂ, ਪਰ ਹੋਣਿਆ ਤੂੰ ਗੁੱਸਾ ਨਾ ਕਰ। ਉਹ ਫਫੜਾ ਤੈਨੂੰ ਪਤਾ ਨਹੀਂ 10-10 ਦਿਨ ਦਾ ਨਾ ਆਉਂਦਾ ਨਹੀਂ ਹੈਗਾ ਇਹ। ਉਹ ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਰੋਜ਼ ਨਾ ਆਉਂਦਾ ਫਫੜ ਜੀ, ਮੈਂ ਤਾਂ 10 ਦਿਨ ਕੇ ਮਹੀਨਾ ਨਹੀਂ ਨਾ ਆਉਂਦਾ ਬਈ, ਇਹਦਾ ਇਹਨੂੰ ਰੋਜ਼ ਨਹਾਉਣਾ ਪੈਂਦਾ, ਪਤਾ ਕਿਉਂ? ਕਿਉਂ? ਗਟਰ ਸ਼ੇਫ ਕਰਦੇ।
तेरी भैन का परौंठा करता तेरू क्या अग ला बड़ा बनिया फिर घर आली तो छत्र खेंदा जीजा जी लिया तुसी भी पग लाओ जीजा जी बोली जान दे बेवकूफ बंदे बोलदी हुंदे ने अल्लाह पुत पग आ चक तेरा खट्टा ये जीजा जी पग लाके खट्टा खट्टा नहीं पींदे लो जीजा जी पानी पा ते पानी पा के मैं लग्या पुत मसाला फफड़े बड़ा बढ़िया ओए बड़ा बढ़िया कहटा मेरे सड़े आपा आप तैयार कर दे आ बढ़िया गल है फफड़ा मेनू पता तू कड के दारू बेचदा तेरा क्या मिली है लीवर लोहे दा ओए लीवर लोहे दा डोल ना पुत महंगे पा दी चीजा जी जीजा तो महंगी थोड़ी हो गई माड़े मेदे आले दे तां पचदी भी नहीं हैगी ना मैं कद तेरे सामने उल्टी करी सी ਅਜੀ ਕੋ ਫੁੱਦੂ ਹੈ ਪਿੰਡ ਦੇ ਵਿੱਚ ਮੈਨੂੰ ਪੁੱਛ ਕੇ ਗੱਲ ਹੁੰਦੀ ਹੈ ਅੱਜ ਗੱਲ ਦੱਸਦਾ ਮੈਂ ਨਾਲੇ ਗੱਲ ਸੁਣ ਲੈ ਮੇਰੀ ਬਦਲ ਕਹਿੰਦਾ ਸਿੱਧੀ ਗੱਲ ਬਣਦੀ ਹੈ ਪੂਰੀ ਫੁੱਲ ਛਕਵੀਰ ਰੋਜ਼ ਮੇਰੇ ਨਾਲ ਗੱਲ ਕਰਦਾ ਅੱਜ ਪੀਤੀ 'ਚ ਮੂੰਹ 'ਚੋਂ ਨਿਕਲ ਗਈ ਗਿਆ ਨਾ ਰੌਲਾ ਪਾ ਦੇ ਲੋਕ ਕੰਮ ਨੂੰ ਕਹਣਗੇ ਇਹ ਹੋਇਆ ਜੀਜਾ ਜੀ ਪੱਗ ਲਓ ਮੈਂ ਸੁਣਿਆ ਭੂਆ ਇੱਕ ਦਿਨ ਇਹ ਸਰਦਾਰਾਂ ਦੀ ਜ਼ਮੀਨ 'ਚ ਹੱਗਣ ਲੱਗ ਗਿਆ ਇਹਦੇ ਤਾਂ ਮੰਗਰ ਪੈ ਗਏ ਮੇਰੇ ਸਾਲੇ ਦੇ ਇਹਨੇ ਚੱਕਿਆ ਫਿਰ ਇਹਦੀ ਝੋਲੀ 'ਚ ਪਾਇਆ ਮੇਰੀ ਗੱਲਾਂ ਕਰਦੇ ਹੋ इंतजाम कर दिया बोलिया पावे डीजे लाओ डीजे भी लावे तू आए कर प्रबंध कर छा मेरा मेहदा लोहे का देख मैनु पता तू पीने उल्टी करती ना देख ली मैं उल्टी भी ना बढ़िया थां ते कर दे गंदे थां ते उल्टी नहीं कर दे चल कोई ना मैं किन्ना के समझा भूआ मैं पढ़े लिखे होण दे नाते और किन्ना के चुप कर दे मेरे सारे नु सत्ते बैठे रहो नु मेरी मन पसंद ਹਾਇਓ ਤਰਨਾੜਸਿਆਂ ਜੇ ਕਿਤੇ ਸਿੰਧੂ ਦਾ ਵਿਆਹ ਹੋ ਜਾਂਦਾ ਮੇਰੇ ਨਾਲ ਨਾ ਜੋੜੀ ਬਣ ਜਾਣੀ ਤੀ ਮੇਰੇ ਸਾਲੇ ਬਲਡੋਰਜਰ ਦੇ ਮੰਗਰ ਪੈ ਗਈ ਹਾਏ ਸਿੰਧੂ ਤੇਰਾ ਠੁਮਕਾ ਹਾਏ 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 ਕਦੇ ਪਾਲੀ ਦਾ ਵਿਆਹ ਮੇਰੇ ਨਾਲ ਹੋਇਆ ਹੁੰਦਾ ਨਾ
ਬੜਾ ਪਿਆਰ ਕਰਨਾ ਸੀ, ਜ਼ਿੰਦਗੀ ਸਵਰਗ ਬਣ ਜਾਣੀ ਸੀ, ਨਜ਼ਾਰਾ ਆ ਜਾਣਾ ਸੀ ਜੇ ਕਿਤੇ ਪਾਲੀ ਮੇਰੇ ਘਰ ਵਾਲੀ ਬਣ ਜੀ। ਹੈਲੋ ਓਏ ਤੂੰ ਬੋਲਦੇ ਨਹੀਂ, ਹੈਲੋ ਓਏ ਗਟਰ, ਮੈਂ ਤੈਨੂੰ ਕਿਹਾ ਸੀ ਦੇਖ ਲੈ ਵੱਡਾ ਕਰਕੇ ਫੇਰ ਮਾਫ਼ ਕਰ ਦਿੰਦਾ ਤੈਨੂੰ ਮੈਂ। ਚੱਲ ਕੋਈ ਗੱਲ ਨਹੀਂ, ਗੱਲ ਸੁਣ, ਸੱਚੋ ਸੱਚ ਦੱਸੀ ਕੀ ਸੋਚੀ ਜਾਂਦਾ ਸੀ? ਹੈ ਉਹੀ ਸੋਚਦਾ ਸੀ ਜੋ ਮੈਂ ਸੋਚਦਾ ਸੀ। ਗੱਲ ਸੁਣ, ਇੱਕ ਗੱਲ ਛਾਡੂਗਾ, ਜਿੰਨੇ ਦੁਨੀਆ ਦੇ ਛਾਡੂ ਹੈ ਸਾਰੇ ਇੱਕ ਦੋ ਵਾਰੀ ਤਾਂ, ਪਹਿਲੀ ਗੱਲ ਤਾਂ ਸਾਰੀ ਉਮਰ ਨਿਗਾਹ ਆਉਂਦੇ ਆ ਵੀ ਕਹਿੰਦੇ ਛਾਲੀ ਦਾ ਵਿਆਹ ਮੇਰੇ ਨਾਲ ਹੋਇਆ ਹੁੰਦਾ, ਗੱਲ ਹੋਰ ਹੋਣੀ ਸੀ। ਪਰ ਗੱਲ ਸੁਣ ਲੈ, ਤਰਨੇ ਹਾੜਸਿਆ ਛਾਡੂ ਹੈ, ਇਹ ਮੇਰਾ ਸਾਲਾ ਲੱਡੂ ਹੈ, ਦੂਜੇ ਦੀ ਥਾਲੀ 'ਚ ਵਧੀਆ ਲੱਗਦਾ ਪਰ ਜੇ ਕਿਤੇ ਦੰਦੀ ਵੱਢ ਲੈ ਫਿਰ ਮੇਰਾ ਸਾਲਾ ਬਗ ਬਗਾ ਹੀ ਨਿਕਲਦਾ। ਵਾਹ, ਤੈਨੂੰ ਪਤਾ ਨਹੀਂ ਹੈਗਾ, ਜੇ ਤੇਰਾ ਵਾਲਾ ਲੱਡੂ ਮੇਰੇ ਲਵੇ ਹੁੰਦਾ ਨਾ ਉਹਨੂੰ ਦੁਆਰੇ ਚਾਸਣੀ 'ਚ ਡੇਕ ਕੇ ਤਿਆਰ ਕਰਦਾ ਮੈਂ। ਇੱਧਰ ਮੇਰੇ ਸਾਲਿਆ, ਜੇ ਤੇਰੇ ਵਾਲਾ ਲੱਡੂ ਹੁੰਦਾ ਨਾਲੇ ਤਾਂ ਮੇਰਾ ਸਾਲਾ ਖੱਟਾ ਖੱਟਾ ਲੇਲ ਸ਼ੀਟ ਪਵਾ ਕੇ ਰੱਖਦਾ। ਤੇਰੇ ਵਾਲਾ ਲੱਡੂ ਘੈਂਟ ਹੈ, ਮੇਰੇ ਵਾਲੇ ਤਾਂ ਛੇਕ ਲੱਗਿਆ ਮਾੜਾ ਜਿਹਾ। ਪਰੇ ਕਰ ਲੈ, ਜੇ ਤੂੰ ਮੇਰੀ ਜਨਾਨੀ ਬਾਰੇ ਸੋਚਦਾ ਮੈਂ ਤੇਰੇ ਬਾਰੇ ਸੋਚਦਾ ਨੀ ਮੇਰੇ ਚਲਿਆ, ਮੇਰੇ ਬਾਰੇ ਸੋਚੀ ਜਾਂਦੇ ਮੇਰੇ ਚਲਿਆ। ਚੱਲ ਆਪਾਂ ਹੁਣ ਲੜਾਈ ਛੱਡ ਦਿੰਦੇ ਹਾਂ। ਛੱਡ ਦੇ, ਤੇਰੀ ਮਰਜ਼ੀ ਹੈ, ਇਹਨਾਂ ਦਾ ਵਿਆਹ ਖਰਾਬ ਹੁੰਦਾ। ਉਹ ਇਹਨਾਂ ਦੇ ਵਿਆਹ 'ਚ ਕਿਹੜਾ ਇੱਥੇ ਕੈਪਟਨ ਆਇਆ ਵੈ, ਤਿੰਨ ਤਾਂ ਬੰਦੇ ਆ ਸਾਰੇ ਮੋਟੇ। ਯਾਰ ਗੱਲ ਸੁਣ ਮੇਰੀ, ਇੱਕ ਛੱਡੂ ਹੈ, ਡਾਂਗ ਮਾਰ ਲਈ ਮੋਟਾ ਨਾ ਕਹੀਂ। ਮੇਰੀ ਗੱਲ ਸੁਣ ਲੈ ਤੂੰ ਵੀ, ਹੈ ਮੈਨੂੰ ਕਾਟਰ ਕੋਟਰ ਨਾ ਕਹੀਂ। ਠੀਕ ਹੈ, ਅੱਜ ਤੋਂ ਬਾਅਦ ਆਪਾਂ ਇੱਕ ਤੂੰ ਮੋਟਾ ਨਾ ਕਹੀਂ, ਮੈਂ ਗਟਰ ਨਹੀਂ ਕਹਿੰਦਾ। ਨਾਲੇ ਛੱਡੂ ਹੈ, ਲੜਿਆਈ ਲੜਾਈ ਮਾਫ਼ ਕਰ, ਕੁੱਤੇ ਦੀ ਲੀਂਡੀ ਛਾਪ ਕਰ, ਨਾਲੇ ਤੂੰ ਤਾਂ ਕਰ ਲੇਗਾ ਤੇਰਾ ਕੰਮ ਹੈ। ਹੱਸਦਾ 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 ਸੀ, ਕੋਈ ਹੱਸਦੀ ਹੋਈ ਸਾਲੇ? ਨਾ ਨਾ ਮੇਰਾ ਚਲਾ ਠੋਕ ਪੜਾ ਕੇ ਪੀਵਾਂਗੇ ਸਾਡੂ। ਆ ਗੱਲ ਹੀ ਕੋਈ ਨਹੀਂ, ਡੈਡ 'ਚ ਦੇਖ, ਨਾਲੇ ਡੈਡ 'ਚ ਦੇਖ ਪੜਿਆ ਰਿਹਾ ਛਿੰਦੋ ਪਾਲੀ ਮਾਰ ਠਮਕਾ, ਪਾਲੀ ਮਾਰ ਠਮਕਾ। ਆਏ ਹੋਏ ਨੀ ਤੇਰਾ ਲਿਆਲ ਛੂਟ, ਕੱਦ ਕਾਟ ਤੇਰਾ ਜਾਨ ਲੈ ਗਿਆ ਨੀ ਕੱਢ ਕੇ? ਆਏ ਨੀ ਸਾਢੇ ਚਾਰ ਫੁੱਟੀ ਏ ਤਲਵਾਰੇ, 7 ਫੁੱਟ ਗਏ ਤੋਪੇ ਨੀ, 6 ਫੁੱਟ ਗਏ ਤੋਪੇ ਮਾਰ ਮੇਰੇ। ਆਏ ਵੱਜ ਜਾ ਇੱਕ ਨਾਲ, ਵਿੱਚ ਦੀ ਨੰਗ ਜੇ ਦੋ ਆਪਾਂ ਚੋਟਰੂਆ, ਦੋ ਘਰ ਵਾਲੀਆਂ, 4-5 ਹੋਰ ਕੋਈ ਨੀ। ਪਾਣਾ ਤੈਨੂੰ ਹੋਰ ਚੱਕਦੇ ਚੱਕਦੇ ਤੇਰੇ ਠੀ ਚੱਕ ਠਹਿਰਿਆ ਟਿਹਰਿਆ ਨੀ ਟਿਹ ਚੱਕ ਟਿੰਡੀ ਦੇ। ਇਹ ਕੋਈ ਗਾਣਾ ਤਾਂ ਨੀ ਹੋਇਆ? ਤੈਨੂੰ ਮੈਂ ਦੱਸਦਾ, ਮੈਂ ਗਾਣੇ ਵੀ ਲਿਖਦੇ ਆ, ਗਾਣਾ ਨਹੀਂ ਹੋਇਆ, ਜਿਹੜੇ ਹੁਣ ਗਾਣੇ ਆਉਂਦੇ ਆ ਉਹਨਾਂ ਦਾ ਮੂੰਹ ਸਿਰ ਹੁੰਦੇ ਭੂਆ ਬੋਲੀ ਬੋਲੀ ਛਲੇ ਦੀ। ਓਏ ਹੈਲੋ, ਚਲੀ ਗਏ ਬੱਚ, ਚਲੀ ਗਏ ਓਏ, ਫਿਰ ਚੱਲਾਂਗੇ, ਤੂੰ ਐਂ ਸੁਣਾ ਯਾਰ। ਹਾਂ ਉਹ ਤੁਹਾਡੇ ਕਣਕ ਕਿੰਨੇ ਕੁ ਲਿਕੜੇ ਆ? ਸਾਡੇ ਵੀ ਕਣਕ ਡੈਡੀ ਜੇ ਕੁੱਲ ਬਣਾ ਕੇ ਦੇਖੀਏ 2-2.5 ਸਮਾਂ ਨਿਕਲੇ ਹੀ ਕਿੱਲੇ ਚੋਂ। ਓਏ ਸਾਲਾ ਕੁੱਤੜਿਆ, 10-12 ਕਿੱਲੇ ਚੋਂ ਲਿਕੜੀ ਹੋਣੀ, ਉਹ ਸਾਡੇ ਹੈ ਕਿ ਨਹੀਂ ਵਾਲਾ ਕਿੱਲਾ? ਹਾਂ ਨਹੀਂ ਵਾਲਾ ਕਿੱਲਾ, ਹਾਂ 175 ਮਣ ਓਏ, 175 ਮਣ। ਜੇ ਤੁਹਾਡੇ ਨਿਆਈ ਵਾਲੇ ਕਿੱਲੇ 'ਚ 175 ਮਣ ਨਿਕਲਦੀ ਹੈ ਤੇ ਸਾਡੇ ਵਾਲੇ ਕਿੱਲਿਆਂ 'ਚ ਤੇਰੇ ਨਾਗ ਲੜਦੇ ਹੈ? ਹੈ ਸਰਦਾਰ ਜੌਂਡੀਅਰ ਲਿਆ ਰਿਹਾ, ਉਹ ਕਹਿੰਦਾ ਤੈਨੂੰ ਮੈਂ ਡਰਾਈਵਰੀ ਜੀ ਰੱਖਣਾ, ਏਸੀ ਬੰਦ ਡੱਬਾ ਹੋਊਗਾ, ਏਸੀ ਬੰਦ ਡੱਬੇ 'ਚ ਤੈਂ ਬੈਠਣਾ ਤਰਨਾਲ ਸਿਆ, ਬਸ ਮੋੜੀ ਜਾਈ ਤੇ ਕਲੱਚ ਛੱਡੀ ਜਾਈ, ਬਸ ਮੋੜੀ ਜਾਈ ਕਲੱਚ ਛੱਡੀ ਜਾਈ, ਹਲ ਗੱਡੀ ਜਾਈ। ਮੇਰੀ ਵੀ ਛੱਡ ਲੈ, ਸਾਡੇ ਵਾਲਾ ਬਾਈ ਕਹਿੰਦਾ ਗੱਲ ਛੱਡ ਲੈ, ਟਰੈਕਟਰਾਂ ਟੂਟਰਾਂ 'ਚ ਕੁਛ ਨਹੀਂ ਪਿਆ,
ਅਸੀਂ ਨਾ ਰੇਲ ਦੀਆਂ ਲਾਈਨਾਂ ਬਣਾ ਕੇ ਬਾਹਣ 'ਚ ਰੇਲ ਮਗਰ ਇੰਜਣ ਪਾਇਆ ਕਰਾਂਗੇ। ਮੇਰੇ ਵਾਲਾ ਬਾਈ ਕਹਿੰਦਾ ਰੇਲ ਨਾਲ ਹੀ ਆਪਾਂ ਸਾਰੀ ਖੇਤੀ ਕਰਿਆ ਕਰਾਂਗੇ। ਸਾਡੇ ਵਾਲਾ ਸਰਦਾਰ ਕਹਿੰਦਾ ਪਤੰਦਰ ਜਮੀ ਫੱਕਰ ਹੈ, ਕਹਿੰਦਾ ਜਦੋਂ ਤੂੰ ਜੀਰੀ ਚੂਰੀ ਲਾ ਕੇ ਵਿਹਲਾ ਹੋ ਗਿਆ ਫਿਰ ਆਪਾਂ ਕਹਿੰਦਾ ਧਰਤੀ ਵਿੱਚ ਦੀ ਸੁਰੰਗ ਪੱਟ ਕੇ ਕਹਿੰਦਾ ਆਪਾਂ ਬੰਬੇ ਨੂੰ ਰੇਲ ਗੱਡੀ ਕੱਢਾਂਗੇ। ਇੱਕ ਉਹ ਉੱਪਰਲੀ ਤਾਂ ਮੈਟਰੋ ਟ੍ਰੇਨ ਕਿਹਾ ਜਾਂਦਾ, ਥੱਲੇ ਵਾਲੀ ਨੂੰ ਧਰਤੀ ਸਟਰੋਂ ਕਿਹਾ ਜਾਊਗਾ। ਇਹ ਸਾਡੇ ਵਾਲਾ ਆਈਡੀਆ ਚੋਰੀ ਕਰਿਆ, ਤੁਸੀਂ ਬੰਬੇ ਜਾਓਗੇ ਅਸੀਂ ਧਰਤੀ ਪੱਟ ਕੇ ਥੱਲੇ ਕੈਨੇਡਾ ਨੂੰ ਚਲੇ ਆਵਾਂਗੇ। ਤੂੰ ਤਾਂ ਸਾਡੂ ਗੱਪਾਂ 'ਚ ਗੱਪ ਮਾਰਦਾ ਹੋ, ਦੇਖ ਸਿੰਧੂ ਕਿਵੇਂ ਦੱਸ ਗਿਆ ਓਏ। ਤੂੰ ਵੀ ਮੇਰਾ ਛੜਾ ਡੋਲ ਕਰ ਕਰ ਸਿੱਟੀ ਤੁਰੇ ਆਉਣਾ, ਤੇਰੇ ਮਗਰੀ ਮੈਂ ਸਿੱਟੀ ਤੁਰੇ ਆਉਣਾ ਹੈ। ਛੇੜੇ ਰਹੇ ਹੋਵੇ ਤੂੰ ਮੇਰਾ ਭਾਈ, ਹੈ ਮੈਂ ਤੇਰਾ ਭਾਈ, ਠੀਕ ਹੈ ਨਾ ਬਾਬਾ ਕਾ ਲੈ ਲੈ। ਓ ਹੋਰ ਲਿਆ ਦੇ ਮੇਰੇ ਸੜਾ ਤਾਂ ਇਹਦਾ ਮੁੱਕ ਗਈ ਓਏ, ਓ ਲਿਆ ਕੇ ਦੇ ਓਏ ਇੱਥੇ ਮੇਰੇ ਛੜੇ ਖਲਿਆਰ ਤੂੰ ਤੁਹਾਡਾ ਚਾਮਾ ਗਿਆ ਮੈਂ ਜੇ ਖੜਦਾ ਹੈ ਨਹੀਂ ਹਸੀ ਨਹੀਂ ਹਸੀ ਨਹੀਂ ਹਾਂਜੀ। ਮੇਰੇ ਛਲੇ ਨੇ ਪਕੌੜੀਆਂ ਦੇ ਲੱਡੂ ਰੱਖੇ ਆ, ਹੈ ਸ਼ੌਰੀ ਆਏ ਆ ਯਾਰ, ਕਿਧਰੇ ਬੱਕਾ ਮੈਂ ਕਰਦਾ ਹੁੰਦਾ ਕਬਲਿਆਂ ਚ ਬਗਾ ਦੇ ਓਏ, ਬਗਾ ਦੇ ਬਗਾ ਦੇ ਬਗਾ ਦੇ ਪਲੇਟ ਬਗਾ ਦੇ ਆਲੇ। ਮੇਰੇ ਜੀ ਫੁੱਦੂ ਆ, ਨਿਕਲ ਜੇ ਛੜੀਆਂ ਸਟੈਂਡਰਡ ਨਾਂ ਦੀ ਚੀਜ਼ ਹੁੰਦੀ ਹੈ, ਤੈਨੂੰ ਪੀਣੀ ਵੀ ਆਵੇ ਪੀਣੀ। ਇਹ ਦੇਖ ਮੇਰੇ ਛਲੇ ਦੀ ਜਿਹੜੀ ਛਿਰਗਟ ਹੈ ਨਾ, ਛਿਰਗਟ ਛਾਪਾਂਗੂ ਇਹਦੀ ਛਿਰੀ ਚ ਜ਼ਹਿਰ ਹੁੰਦੀ ਹੈ, ਦੇਖ ਲੈ ਡੱਬੀ ਫੜਿਆ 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 ਸਾਲਾ ਛੜੀ ਵੀ ਬੀੜੀ ਪੀ ਜਾਂਦਾ ਦੁੱਖੀ ਦੀ। 76 ਦੀ ਆਉਂਦੀ ਆ ਕਿ ਗੇਲਡ ਫਲੈਕ ਚੇਲੇ ਦੀ ਗੇ ਦੂਏ ਚ ਪਿਆ, ਇਹ ਸਟੈਰ ਹੁੰਦਾ ਤੈਨੂੰ ਤੜਕੀ ਹੋ ਬਾਈ, ਤੁਹਾਨੂੰ ਤੜਕੀ ਤੈਨੂੰ ਓਏ ਕੋਈ ਨਹੀਂ ਚੜੀ ਗੱਲ ਛੋੜਾ ਛੂਤਾ ਜਾ ਰਿਹਾ ਬਾਹਰ ਮੈਰੇ ਲਿਫੜਿਆ ਹਮੀਰਗੜ੍ਹ ਤਾਂ ਪਰੇ ਡਿੱਗੇ ਗਿਆ ਗਿਆ ਹੋ ਚਾਡੂ ਹੋਏਗਾ ਰਿਹਾ ਚਿਰ ਤੇ ਛੜੀ ਵੀ ਬੀੜੀ ਦੇ ਉੱਤੇ ਤੂੰ ਮੇਰੇ ਤੂੰ ਗੱਡੀ ਜਾਂਦੇ ਯਾਰ, ਫਿਰ ਪਿੱਛੇ ਆਉਂਦੇ ਆ ਇਹ ਕੁੱਤੇ ਦਾ ਹੱਥ ਕਹਿ ਦੀ ਉਹ ਤੂੰ ਜੇ ਅੱਜ ਤੋਂ ਬਾਅਦ ਬੀੜੀ ਪੂ ਤੇ ਬੀੜੀ ਨਾ ਤੇਰੀ ਬੇਇੱਜ਼ਤੀ ਕਰਨੀ ਕਰਨੀ ਆ। ਏ ਪਾਲੀ ਲਿਆ ਮੇਰਾ ਸੰਦਾ ਸਾਲਾ ਮੇਰਾ 12 ਰੁਪਏ ਵਾਲਾ ਜਿਹੜਾ ਹੋਲੀ ਦੇ ਚਲਾਉਂਦੇ ਪਚਕ ਪੁੰਡਾ ਜਾ ਉਹ ਚੱਕੀ ਫਿਰਦਾ ਛਿਆ ਉਹ ਖੜ ਜਾ ਤੂੰ ਦੇਖੀਦਾ ਤੇਰੀ ਸਰਕਟ ਦੀ ਐਸੀ ਤੈਸੀ ਕਰ ਦੂ ਜੱਟ ਲਿਆ ਲਿਆ ਨਹੀਂ ਆ ਜਾ ਹੁਣ ਉਹ ਨਹੀਂ ਆਉਂਦੀ ਵਾਹ ਤੇਰੇ ਚੱਲਦੀ ਆ ਜੱਟ ਦੀ ਨੰਬਰ ਬਣਾ ਗਿਆ ਮੇਰਾ ਛਾਲਾ ਇੱਥੇ ਪੂਰੇ ਸਿਰਗਟ ਕੀ ਕਰੂ। ਕੋਈ ਨੀ ਜਦੋਂ ਅਗਲੀ ਵਾਰੀ ਆਏ ਨਾ ਇਦੂ ਵੱਡਾ ਲੈ ਕੇ ਆਉਂ ਛੰਦ ਮੈਂ, ਬੇਫਿਕਰ ਰਹਿ ਤੂੰ ਚੇਲੇ ਮੇਰਾ ਬਿੱਡ ਬਿੱਲ ਪੈਦਾ ਛੂਤਾ ਹੋਏ ਹੈਲੋ ਲਵਾ ਦੇ ਜੂਠਾ ਨਾ ਕਰੀ ਜੂਠਾ ਤਾਂ ਹੁਣ ਮੈਂ ਮੂੰਹ ਨਹੀਂ ਪੀਊਂਗਾ ਹੋਰ ਮੈਂ ਕਹਦੇ ਨਾ ਪੀਊਂਗਾ ਫਿਰ ਇਹਨੂੰ ਹੈ ਤੇ ਆ ਦੇ ਮੇਰਾ ਹੱਥ ਲਾ ਲਈ ਮੂਰੇ ਆ ਕੀ ਮੇਰਾ ਥਾਲਾ ਉੱਤੇ ਰੱਖੀ ਬੈਠਾ ਫੌਜ ਆ। ਓਏ ਤੈਨੂੰ ਕੀ ਪਤਾ ਇਹਨਾਂ ਗੱਲਾਂ ਦਾ, ਬਹੁਤ ਦੂਰ ਦੀਆਂ ਗੱਲਾਂ ਨੇ ਭਾਨਿਆ, ਤੂੰ ਤਾਂ ਇੱਥੇ ਤੱਕ ਪਹੁੰਚ ਹੀ ਨਹੀਂ ਸਕਦਾ। ਲੈ ਲੈ ਮੇਰਾ ਥਾਲਾ ਜਿਵੇਂ ਗਾਂ ਦਾ ਗੋਹਾ ਮੂੰਹ ਕੇ ਆਉਂਦਾ ਇਹ ਤੇ ਬੇਕਾਰ ਜਿਹੜਾ ਬੰਦਾ ਮੱਚਦਾ ਹੁੰਦਾ ਨਾ ਉਹ ਆਹੀ ਕਹਿੰਦਾ ਹੁੰਦਾ। ਓਏ ਚੁੱਚੇ ਵਾਲੇ ਪਰੇ ਜਿਵੇਂ ਡਿਆਂਚ ਕਰਕੇ ਛਵੀਏ ਤੜਕੇ ਬਰਿਆਤ ਤੁਰਦੀ ਹੈ ਫਿਰ ਗੱਲਿਆ ਕਰੀ ਜਾਂਦੇ ਪਰਿਆ ਓਏ ਆ ਨਹੀਂ ਉਰੇ ਲੈ ਕੇ ਜਾ ਜੀਜਾ ਜੀ ਆ ਜਾ ਆ ਜਾ ਜੀਜਾ ਜੀ ਮਾਰੂ ਜੂਤ ਮੇਰੇ ਸਾਲੇ ਦੇ ਜੇ ਟੇਸਟ ਤਾਂ ਕਰਾ ਦਿੰਦੇ ਜੀ ਟੋਕ ਨਾ ਦੇ ਜੱਟ ਨੂੰ ਹੁਣ ਬਹਿ ਜਾ ਰੇ ਐਮਲੇ ਛੜੇ ਮੇਰੇ ਟੈਸਟ ਕਰ ਦੂ ਫਿਰਦੇ ਕੱਲ ਨੂੰ ਤੇਰਾ ਵਿਆਹ ਲੱਛੇ ਖਰੀ ਜਾਂਦਾ ਤੂੰ ਹੈਲੋ ਚੱਲ ਗਿਆ ਬੜਾ ਜਾ ਫਿਰ ਆਉ ਪਾਨਿਆ ਓਏ ਆਪਣੀ ਵੀ ਕੋਈ ਇੱਜ਼ਤ ਆ ਯਾਰ ਮੇਰੇ ਛੜੇ ਦੀ ਲੱਛੀ ਹੋ ਗਈ ਆ ਆਪਾਂ ਬਿਨਾ ਬੁਲਾਏ ਕਿਵੇਂ ਨੱਚਣ ਵਗ ਜੀਏ ਗੱਲ ਤੇਰੀ ਸਹੀ ਆ
ਕਾਲਜ ਵਿੱਚ ਮਾਰਾਂ ਕਿਹੜਾ ਵੇਖਣ ਨੂੰ ਮੁਖੜਾ ਤੇਰਾ ਕਾਲਜ ਵਿੱਚ ਮਾਰਾਂ ਕਿਹੜਾ ਕੀ ਗੱਲ ਛਾਲੀ ਆ ਜੱਗਾ ਵਾਲੀ ਹੁੰਦੀ ਆ ਨੱਚੂ ਕਹਿੰਦਾ ਮੂਰੀਏ ਮਿੱਠੀਏ ਦਿਲ ਦੀਏ ਕਾਲੀਏ ਮੂਰੀਏ ਮਿੱਠੀਏ ਦਿਲ ਦੀਏ ਕਾਲੀਏ ਤੇ ਨਾਲ ਨੱਚਣ ਨੂੰ ਜੀ ਕਰਦੇ ਨੀ ਮੇਰੇ ਜੀਜੇ ਦੀ ਸਾਲੀਏ ਬੋਲੀ ਦਾ ਮਤਲਬ ਪਤਾ ਲੱਗਦਾ ਵੀ ਜੀਜੇ ਦੀ ਸੜ ਗਏ ਜੀਜੇ ਦੀ ਸਾਲੀ ਤੇਰੀ ਕੀ ਲੱਗੀ ਫਿਰ ਮੇਰੇ ਹੱਥ ਸੜੇ ਦੀ ਭੈਣ ਨੀ ਕਹੀ ਜਾਣਾ ਮੇਰੀ ਸਾਲੀ ਪਾਊਗੀ ਬੋਲੀ ਹਲੇ ਮੇਰੀ ਵੀ ਲੱਗਦੀ ਹੈ ਮੇਰੀ ਵੀ ਲੱਗਦੀ ਹੈ ਖੁਰ ਲਿਫਟ ਕਹਿ ਰਹੀ ਹੈ ਅਗਲੀ ਲਿਫਟ ਲਿਫਟ ਕਹਿ ਰਹੀ ਹੈ ਮੇਰੇ ਬ੍ਰਦਰ ਦਾ ਵਿਆਹ ਮੈਨੂੰ ਨੀ ਨੀਚਾ ਵੀ ਟੁਗੇਦਰ ਜਾਵਾਂਗੇ ਦੰਦ ਪਿੰਕ ਵੱਲ ਕਿਸੇ ਤੋਂ ਮੰਗ ਲਿਆਵਾਂਗੇ ਮੇਰੀ ਗੱਲ ਸੁਣ ਛੱਡ ਕੇ ਮੈਨੂੰ ਪਤਾ ਲੱਗ ਗਿਆ ਤੇਰੀ ਬੋਲੀ ਅੰਗਰੇਜ਼ੀ ਵਿੱਚ ਜਾਣਦੇ ਕਿਸੇ ਦਾ ਮੰਗਣ ਦੀ ਲੋੜ ਨਹੀਂ ਮੈਂ ਤੈਨੂੰ ਆਪ ਲੈ ਕੇ ਦਿਉਂ
ਠੀਕ ਹੈ ਨਾ ਇਹ ਮਲੰਗ ਤੋਂ ਨਾ ਮੰਗੀ ਮੈਂ ਤੈਨੂੰ ਜੀਜਾ ਜੀ ਮੈਂ ਬੋਲੀ ਪਾਊਂਗਾ ਮੈਂ ਬੋਲੀ ਪਾਊਂਗਾ ਮੈਂ ਬੋਲੀ ਪਾਊਂਗਾ ਕਰੋਨਾ ਫੈਲਿਆ ਪਿਆ ਸ਼ੌਂਜ ਥੋੜੀ ਨਾ ਚਲੋ ਜੀਜਾ ਜੀ ਆ ਜਾ ਮਾੜੀ ਜੀ ਉਹ ਕਰ ਲੈ ਚਾਹ ਕੁੜੀਆਂ ਜਵਾਨ ਨੇ ਘਰੇ ਸਾਰੇ ਜਮਾਈ ਭਾਈ ਸਾਰੇ ਆਏ ਹੋਏ ਨੇ ਸ਼ਰਮ ਕਰ ਲੈ ਸ਼ਰਮ ਨੀ ਹੋਗੀ ਤੈਨੂੰ ਹਾਂ ਨੀ ਫਿਰ ਕੀ ਹੁੰਦਾ ਮਸਾ ਮਸਾ ਤਾਂ ਵਿਆਹ ਆਇਆ ਗਾ ਇੱਕ ਲੈ ਮੈਂ ਬੋਲੀ ਪਾਉਣਾ ਤੂੰ ਨੱਚਣ ਨੂੰ ਤਿਆਰ ਹੋ ਹਾਂ ਪਾ ਚੱਲ ਬੋਲੀ ਲੈ ਬਾਰੀ ਬਰਸੀ ਖੱਟਣ ਗਿਆ ਸੀ ਹਾਂ ਖੱਟ ਕੇ ਲਿਆਂਦਾ ਕੋਟ ਕਪੂਰਾ ਹਾਂ ਨੀ ਮੇਲਣੇ ਤੂੰ ਵੀ ਚਾਹ ਕਰ ਲੈ ਪੂਰਾ ਨੀ ਆ ਜਾ ਮੇਰੇ ਨਾਲ ਨਾ ਚੱਲ ਲੈ ਚਲੋ ਚਾਹ ਪੂਰੇ ਕਰਨੇ ਹੁੰਦੇ ਉਦੋਂ ਤਾਂ ਚਾਹ ਨੀ ਪੂਰੇ ਹੁੰਦੇ ਹੋਰ ਗੱਲ ਕਰ ਤਾ ਮਾਈ ਨੂੰ ਵੀ ਹੋਆ ਮਾਈ ਨੂੰ ਉਹ ਲੈ ਕਮਾਲ ਦੀ ਗੱਲ ਹੈ ਦੇਗੀ ਧੋਖਾ ਕੋਈ ਗੱਲ ਨੀ ਫਿਰ ਫੜ ਕਿਹੜਾ ਘਾਟਾ ਪੰਜ ਰੱਖੀਆਂ ਹੋਈਆਂ ਨੇ ਯੂਪੀ 'ਚ ਉੱਧਰ ਜਾ ਕੇ ਹੋਰ ਲੈ ਆਊਂਗਾ ਫਿਰ ਤੂੰ ਦੇਖੀ ਕਿਵੇਂ ਹੱਥ ਬੰਨਦੀ ਫਿਰੇਗੀ ਤੇਰੇ ਵਰਗੇ ਬੰਦੇ ਦੇ ਨਾ ਡੇਢ ਮਹੀਨੇ ਬਾਅਦ ਹੀ ਤਲਾਕ ਹੋ ਜਾਂਦੇ ਆ ਤਲਾਕ ਕਦੋਂ ਹੋ ਜਾਂਦਾ ਮਨੇ ਉਹ ਤਲਾਕ ਹੋਣਾ ਹੀ ਹੈ ਛਿੱਲ ਡਾਉਣ ਹੋ ਜਾਂਦੇ ਆ ਡੇਢ ਮਹੀਨੇ 'ਚ ਜਿਹੜੇ ਇਹੋ ਜਿਹੇ ਹੋਸੇ ਹੁੰਦੇ ਆ ਉਹਨੂੰ ਕਹੀ ਜਾਂਦਾ ਵੀ ਤੈਨੂੰ ਆਇਆ ਕਰੂੰਗਾ ਉਹ ਕਰੂੰਗਾ ਸਿਆਲਾ ਨਾ ਹੋਵੇ ਲੈ ਵੀ ਮੈਰਿਜ ਦੇ ਮੇਰੇ ਸਾਲੇ ਦੇ ਵਿਆਹ ਤੋਂ ਬਾਅਦ ਤਾਂ ਲਿਕੜਾਂ ਨਹੀਂ ਹੁੰਦੀ ਚਿਕਨ ਬਾਕਸ ਜਾਂ ਚਿਕਨ ਬਾਕਸ ਇਹਨਾਂ ਦੇ ਤਾਂ ਬਾਹਲਾ ਨਿਕਲਦਾ ਮੇਰੇ ਸਾਲੇ ਹੋਰ ਹੀ ਹੋ ਜਾਂਦੇ ਆ ਛਿਆਲੇ ਮੇਰੇ ਦੇਖ ਲਿਆ ਕਿ ਗੱਲਾਂ ਛੱਡੂਗਾ ਨਾ ਮੰਜਿਆ ਮੇਰਾ ਛਾਲਾ ਲਿਆ ਕੇ ਦੇਤਾ ਬਿਸਤਰਾ ਦਿੱਤਾ ਨਹੀਂ ਮੇਰੇ ਛਾਲਿਆਂ ਨੇ ਪੰਨੇ ਓਏ ਖੇਤੋਂ ਚੋਰੀ ਕਰ ਲਿਆ ਖਿਆਲ ਹੋ ਗਿਆ ਖੜੇ ਨੂੰ ਗਾਂ ਵਿਕਿਆ ਨੀ ਗਾ ਇਹਨਾਂ ਕੋਲੇ ਕਿੱਥੇ ਕਿਰਪੈਨ ਭਾਲਦਾ ਤੂੰ ਚੋਰ ਨੇ ਬਰਨਾਲੇ ਥਾਣੇ ਸਿਟੀ 2 ਦੇ ਬੱਚੇ ਪਰਚਾ ਚੱਲੀ ਜਾਂਦਾ ਇਹਨਾਂ ਤੇ ਹੋਰ ਆਪਣੀ ਤਾਂ ਫਿਰ ਬੇਇੱਜ਼ਤੀ ਬਹੁਤ ਹੋ ਗਈ ਆਪਾਂ ਚੋਰਾਂ ਦੇ ਪਰਾਉਣੇ ਹੋ ਗਏ ਚੁੱਪ ਕਰਕੇ ਪੈ ਜਾ ਰਿਹਾ ਨੇ ਪਿਆ ਇਹ ਹੋਰ ਪਾਨਾ ਸ਼ਹਿਰ ਕੱਲ੍ਹ ਨੂੰ ਵੀ ਦਿਮਾਗ ਲੜਾਉਣਾ ਪਊ ਮੇਰੀ ਗੱਲ ਸੁਣ ਹੋਵੇ ਨਾ ਤਾਂ ਹੋਵੇ ਪਾਨਾ ਸ਼ਹਿਰ ਤੂੰ ਹੀ ਮੂਹਰੇ ਬੈਠੀ ਡਰਾਈਵਰ ਨਾ ਜੇ ਤੂੰ ਮੂਹਰੇ ਬਹਿ ਗਿਆ ਬਚ ਜਾਏਗਾ ਜੇ ਕਿਤੇ ਮੇਰਾ ਸਾਲਾ ਗਟਰ ਮੂਹਰੇ ਬਹਿ ਗਿਆ ਸ਼ਹਿਰੀ ਘਰ 'ਚ ਮੁਸ਼ਕ ਭਰਾ ਦੂ ਪਾਨੇ ਦੀ ਹੇਠੀ ਹੋ ਜੂ ਅਗਲਾ ਕਹਿੰਦਾ ਵੀ ਬਾਨਾ ਵੱਡਾ ਪ੍ਰਾਹੁਣਾ ਮੇਰਾ ਸਾਲਾ ਮਗਰ ਆ ਰਿਹਾ ਮੂਹਰੇ ਤਾਂ ਤੂੰ ਹੀ ਬੈਠੇਗਾ ਭਾਨਾ ਸ਼ਹਿਰ ਗਟਰ ਨੂੰ ਨਹੀਂ ਬਹਿਣ ਦਿੰਦਾ ਜੋ ਮਰਜ਼ੀ ਹੋ ਜਾਏ ਤੇ ਨਾੜਸਿਆਂ ਆ ਭੂੰਗ ਵਾਲੀ ਟਰਾਲੀ ਨੂੰ ਨਹੀਂ ਵਿੱਚ ਬੈਠਣ ਦੇਣਾ ਕਾਰ ਦੇ ਅੱਗੇ ਤਾਂ ਮੈਂ ਹੀ ਬੈਠ ਕੇ ਜਾਊਂ ਛੋਟਾ ਪ੍ਰਾਹੁਣਾ ਪੜਿਆ ਹੋਇਆ ਫਿਰ ਵੀ ਮੇਰਾ ਸਾਲਾ ਗਿਦੜ ਜਿਹਾ ਬੈਠ ਗਿਆ ਇਹ ਉਹ ਹੀ ਟਾਇਰ ਪੈਂਚਰ ਕਰ ਦੂਗਾ ਤੂੰ ਬੈਠ ਕੇ ਜਾਵੇਂਗਾ ਤੂੰ ਫੜ ਮਰ ਗਿਆ ਉਹ ਢਿੱਡ ਨਹੀਂ ਹਲਦਾ ਓਏ ਕੋਈ ਗੱਲ ਨਹੀਂ ਇਹਦੀ ਤਾਂ ਵੈਲਡਿਟੀ ਕਦੋਂ ਦੀ ਲੰਘੀ ਸੀ ਇਹ ਤਾਂ ਵਾਈਫਾਈ ਨਾਲ ਕੰਟੈਕਟ ਸੀ ਲੱਕੜਾਂ ਰੱਖੇ ਪਏ ਤੜਕੇ ਫੂਕ ਦਿਆਂਗੇ ਧਰਨੇਹਾਠ ਮੈਨੂੰ ਇਹ ਦੱਸ ਫੁੱਫੜ ਤਾਂ ਮਰ ਗਿਆ ਮੇਰਿਆ ਸਾਲਿਆ ਤੂੰ ਕਦੋਂ ਇਹ ਦਿਨ ਦਿਖਾਏਗਾ ਸਾਨੂੰ ਤੂੰ ਕਦੋਂ ਮਰੇਗਾ ਮੇਰਿਆ ਸਾਲਿਆ ਮਰੂੰ ਹੱਥ ਬਾੜੇ ਤੇ ਤੈਨੂੰ ਮੇਰੇ ਮਰੇ ਦਾ ਕੀ ਫਾਇਦਾ ਹੋਊਗਾ ਜੇ ਤੂੰ ਮਰ ਗਿਆ ਪਾਲੀ ਮੇਰੇ ਨੇ ਤੋੜ ਦੇਣਗੇ ਜੇ ਤੂੰ ਮਰ ਗਿਆ ਭਾਨਿਆ ਨਾ ਤੈਨੂੰ ਕੀ ਫਾਇਦਾ ਫਿਰ ਮੇਰੇ ਛੜਿਆ ਮੇਰੇ ਮਰੇ ਦਾ ਵੈਲ ਸ਼ਿੰਦੋ ਨੂੰ ਨਾ ਮਰੂਦੀ ਗਾਰ ਤੇ ਲੈ ਕੇ ਜਾਊਂ ਪੈ ਜਾ ਮੇਰੇ ਛੜਿਆ ਤੈਨੂੰ ਪਹਿਲਾਂ ਵੀ ਦੱਸਿਆ ਵੀ ਇਹ ਲੱਡੂ ਹੈ ਨਾ ਜਿਹੜਾ ਦੂਜੀ ਥਾਲੀ 'ਚ ਚੰਗਾ ਲੱਗਦਾ ਤੈਨੂੰ ਦੱਸਿਆ ਵੀ ਚਾਸਣੀ ਪਾ ਕੇ ਮੈਂ ਲੱਡੂ ਤਾਜ਼ਾ ਕਰ ਲੂੰ
ਕੋਈ ਨਹੀਂ ਮੇਰੇ ਸਾਲਿਆ, ਮੇਰੇ ਵਾਲੀ ਚ ਐਸ਼ ਨਹੀਂ ਤਾਂ ਮੈਂ ਤੂੰ ਰੰਗ ਵੀ ਕਰਦੀ ਤਾਂ ਵੀ ਉਹੋ ਜਿਹੀ ਰਹੂ। ਫੜ ਮਰਿਆ ਨਹੀਂ, ਫੜ ਤਾਂ ਜਿਉਂਦਾ ਹੋ ਗਿਆ। ਕੋਈ ਨਾ ਪੁੱਤ, ਕੱਲ ਨੂੰ ਦੱਸੂ ਵੀ ਫੱਫੜ ਦੀ ਵੈਲਿਡਿਟੀ ਕੀ ਹੈ, ਵਾਈਫਾਈ ਤੇ ਚੱਲਦਾ ਕਿ ਕੱਲ ਨੂੰ ਦਿਖਾਉਂ ਤਾਰੇ। ਮੇਰੇ ਛਾਲੇ ਦਾ ਵਿਆਹ ਬੈਡੂ ਗੋਡੇ ਗੋਡੇ ਚ, ਰਾਤ ਨੂੰ ਲਿਆਊ ਆਪਦੀ ਬਹੂ। ਗੱਲ ਸੁਣ ਲੈ, ਇਹਦੀ ਖੈਰੇ ਗੋਦਾ ਖੈਰੇ ਨਾ ਬਣਦੀ ਆ, ਇਹਦੀ ਖੈਰੇ ਜਗਾੜ ਲਾ ਲੈਂਦੇ ਆ, ਖੈਰੇ ਲਾ ਜਗਾੜ ਕੋਈ ਓਏ। ਮੇਰਾ ਗੋਤ ਖੈਰਾ ਹੈ, ਖੈਰਾ ਮੈਨੂੰ ਪਤਾ, ਦਲ ਬਦਲੂ ਨੇਤਾ, ਤਾਂ ਲਾ ਜਗਾੜ ਕੋਈ ਨਾ। ਹਾਂਜੀ, ਬਾਬੇ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ। ਬਿਲਕੁਲ ਬਿਲਕੁਲ ਜੀ, ਬਹੁਤ ਗਰਮੀ ਹੈ, ਗਰਮੀ ਦੇ ਵਿੱਚ ਤੁਹਾਨੂੰ ਹਸਾਉਣ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆ ਰਹੇ ਹਾਂ। ਵਧੀਆ ਵਧੀਆ ਕੰਸੈਪਟ ਫੈਮਿਲੀ ਵੀਡੀਓ ਹੁੰਦੀਆਂ, ਅਤੇ ਪਰਿਵਾਰ 'ਚ ਬਹਿ ਕੇ ਦੇਖਿਆ ਕਰੋ, ਅਤੇ ਬਾਕੀ ਲਵ ਯੂ, ਜਿਉਂਦੇ ਵੱਸਦੇ ਰਹੋ। ਫਿਲਮ ਜ਼ਰੂਰ ਦੱਸਿਓ ਕਿੱਦਾਂ ਲੱਗੀ, ਅਤੇ ਆਪਦੇ ਕਮੈਂਟ ਜ਼ਰੂਰ ਕਰਿਓ, ਕਹਿੰਦੇ ਨਾਲ ਕਮੈਂਟ ਜ਼ਰੂਰ ਕਰਿਓ। ਬਿਲਕੁਲ, ਲਾਈਕ ਸ਼ੇਅਰ ਕਰਨਾ ਵੀ ਨਾ ਭੁੱਲਿਓ। ਲਾਈਕ ਸ਼ੇਅਰ ਕਮੈਂਟ ਲਾਜੂ, ਟਰਾਲੀ ਭਰ ਕੇ, ਸਾਰਿਆਂ ਨੂੰ, ਟ੍ਰੇਨ ਭਰ ਕੇ, ਭੂੰਗ ਵਾਲਾ ਟਰੱਕ ਭਰ ਕੇ।